सत श्री अकाल प्रणाम जी। एक पिंड पंजाब का चैनल की टीम पहुंची है जी मडाली शरीफ। मडाली शरीफ का दरबार एक इंडिया विच भी है जलंधर जी नवा शहर दे विच ते एक इत्थे साहिवाल दे नाल जी बिल्कुल मेन रोड दे उपर यह उन्हां दी ही एक लड़ी है। तो साढ़े को आसफ पीर साहब बैठे आ दरबार के मुतलक इन्हों को बहुत ज़्यादा हिस्टरी आ सारी इन्हों को गलबात पुछते हैं भी ये किदा बनया सी इत्थे दे गद्दी नशीन कौन है जी। पीर साहब अस्सलाम वालेकुम जी। पहलो जी दोस्तों सारियां मित्रां नूं ते भैणां नूं यारां नूं ते नाल सत श्री अकाल नमस्कार ते आदाब जी। ये जी सर 47 दी जदों हवा चली तत्ती हवा चली आ ते इंडिया जिहड़ा दरबार शरीफ आ पगवाड़े दे लागे कुलथम मंडाली शरीफ उत्थे हुंदे सी उदों गद्दी नशीन हुंदे सी हाजी नूर शाह सरकार ते नाल हुंदी सी अम्मा जी रहमत बीबी जिहनूं हाजन रहमत बीबी कहिंदे सी। जिहड़ी अम्मा जी रहमत बीबी सी अम्मा जी करम बीबी दी बेटी सी। अम्मा जी करम बीबी दी उहनां दी बेटी सी अम्मा जी रहमत बीबी। ये बाबे अब्दुल्ला शाह सरकार उन्होंने रह सारी उम्र तो बाबे अब्दुल्ला शाह सरकार उनकी बेटी बनी सी अम्मा जी करम बीबी। जो अम्मा जी कर रहमत बीबी जवान हुए ना तो बाबे अब्दुल्ला शाह सरकार ने कहा बीबी उन्होंने कहा अपनी धी जवान होगी डेरे से 100 बंदे होंगे मंडाली शरीफ इन्हें शादी कर दी जाए। तो जी अम्मा जी करम बीबी से तारागढ़ के हुशियारपुर के कोल इन्होंने तारागढ़ के फिर अपने रिश्तेदार अम्मा जी करम बीबी ने अम्मा जी रहमत बीबी की शादी करती। इन्हें निकाह हो जाता से मुकलावा जो तोड़ या बाद बाद करते जेडे इन्हों घर वाले से ना जी जे अम्मा जी रहमत बीबी थे फौज के अंग्रेजा की फौज से वह फिर शहीद हो गया बर्मा के महाज से। अच्छा जाने की तोड़िया नहीं हो फिर इन्हों जाने के विवाह हो गया और बेवा तो बाद फिर अम्मा बाबे अब्दुल्ला शाह सरकार ने कहा जी आप अपनी धी का ना शादी कर दी अम्मा जी रहमत बीबी की। अम्मा जी कर बीबी ने कहा जिदा का तुम मैनू सबर दिता तो ये वास्ते सबर है नहीं तो तुम इन्हू भी सबर दे दो कि सबर करके बह जाए। तो आपने फिर थोड़ी देर नीवी पाई फिर उन्होंने कहा जो थोड़े वाल भी ज इन्हों वाल भी कोई गलत नज़र ना वेखेगा ना वो समझो मेरे वाल वेखेगा मैं इन्हों भी सबर दिता। हिस्टरी तो पिछों बहुत ज़्यादा वा फिर 47 वेले जो उतों के मेन चीदा चीदा बंदे से ना मंडाली शरीफ के उन्होंने साई नूरे शाह अम्मा जी उन्होंने आके कहा ना तुम इतने कट्ठ नहीं होने देना मुसलमाना का तुम इतों ना बहराम कैंप च भजाई आने हैं थानू असी नहीं जान देना। ठीक है। तो जिन्हों के हले अजक बेटे ने पोते ने बलविंदर बदेशा साहब जो कनेडा चो अपना भी गल उन्होंने मैं वटके का ना याद भुल गया जी उन्होंने उन्होंने कहा जी तुम इतने ना फिर नहीं रुकन देंगे। अच्छा उन्होंने फैमिली ने उन्होंने बहराम छे बाबे तफैल जो भराई बेसिकली है आदमपुर का जलंधर को हाँ जी उतो दे रे दरबार से एक उन्होंने होर उ फिर बहराम छे आते फिर एलईएम सरकार रह गए उत्थे देखो जी असि जी गल वो गल करांगे सच्ची कई दोस्त ना गुस्सा कर लेंदे नाराज नहीं गल करनी सच्ची चाहिए ठीक है वो दा थोड़ा जिहा ना बिलीव सीगा कि इत्थे ना गां गद्दी मैनू मिले साई नूरे शाह सरकार तो बाद जिहड़े अली अहमद सन ना ये बीबी उन्होंने कहिंदे हुंदे सी बीबी रहमत जी उन्होंने कि मैं तुहाडा भरा लगदा क्योंकि बाबे अब्दुल्ला शाह सरकार ने मैनू चढ़ावा लिया पोता तो बढ़ाया से अम्मा जी करम बीबी ने थोड़े नाल ही मैंने पालिया जिदा तुम्हें पालिया मैंने उदा ही दुध मखना ना पालिया। तो अम्मा जी रहमत बीबी ने नोहरे भोरे तो माई अल्लाह दित्ती को ते साई बाऊ हुणा को बेटा लिया सी साई अब्दुल करीम नूं साई काले शाह कहिंदे सी सोहणे बड़े सी ना उहना काला पाया सी नज़र ना लगे कि उस चढ़ावा प्यार बीबी अम्मा जी रहमत बीबी दा उहदे नाल सी साई काले शाह नाल। अली अहमद नूं इह सी कि गां मैनूं गद्दी मिले उहनूं अपणे नसल दा सीगा उह राजपूत सन ते इह जरा सीगे साई हुणी क्योंकि वह जो 47 उन्होंने दरबार से अली अहमद सरकार उन्हें लंगर वरतों से रोटी तो जे साई काले शाह जो साई अब्दुल करीम कहें पिछे ना दाल वरतों ठीक है। ये जो उत्थे ना लंबरदार फोत होया उहदा भोग पैंदा कोई महीने बाद करते हैं कोई 20 दिन बाद करते हैं इत्थे फिर इन्होंने ना उत्थे बह के जे शरीर पार्टी कह लो जो शरारती पार्टी है उन्होंने गल्ला गुल्ला की ना हर वे होंगे हाँ इन्होंने क्डो तो जो को अपना लिबास बदल लैन कन्न बना लैन चोला पा लैन ਜਿਹੜੇ ਅੱਜ ਕੱਲ੍ਹ ਦੇ ਉੱਥੇ ਗੱਦੀ ਨਸ਼ੀਨ ਉਹਨਾਂ ਨੇ ਕੰਨ ਵੀ ਬਣਾਇਆ ਤੇ ਚੋਲਾ ਵੀ ਪਾਇਆ ਕੋਈ ਉਹ ਜਨਾਨਾ ਲਿਬਾਸ ਆ ਜਨਾਨਾ ਜਾਂ ਲਿਬਾਸ ਆ ਤੇ ਇਹ ਨਾ ਉਹਨਾਂ ਕੋਲ ਸਾਈ ਨੂਰੇ ਸ਼ਾਹ ਉਹਨਾਂ ਕੋਲ 4 ਦਿਨ ਤੁਸੀਂ ਇਹ ਕਰ ਲੈਣ ਜਦੋਂ ਹਾਲਾਤ ਸੈੱਟ ਹੋਣਗੇ ਤੇ ਫਿਰ ਇਹ ਜਿਹੜੇ ਸਾਈ ਨੂਰੇ ਸ਼ਾਹ ਸਰਕਾਰ ਹੋਣੀ ਸੀ ਇਹ ਵੀ ਬੜੀ ਗਰਮ ਤਬੀਅਤ ਦੇ ਸੀ ਇਹ ਲਖਪੁਰ ਸਾਨਣੀ ਦੇ ਸਿਆ ਇਹ ਵੀ ਚੜਾਵਾ ਸੀ ਦਰਬਾਰ ਤੇ ਤੇ ਇਹ ਉੱਥੇ ਦੇ ਉਸ ਟਾਈਮ ਗੱਦੀ ਉਦੋਂ ਲੋਕ ਚੜਾਵਾ ਚੜਾ ਦਿੰਦੇ ਸੀ ਬੱਚਾ ਪਹਿਲਾ ਬੱਚਾ ਹੋਇਆ ਸੀ ਦਰਬਾਰ ਦਰਬਾਰ ਦਾ ਦੇਤਾ ਜੀ ਦਰਬਾਰ ਦੇ ਕੰਮ ਕੋ ਮਕਾਨ ਵਾਸਤੇ ਉਸ ਟਾਈਮ 22 ਬੰਦੇ ਸੀ ਯਾਨੀ ਕਿ ਚੜਾਵਾ ਚੜਾਇਆ ਜਿਹੜੇ ਕੰਮ ਕਰਦੇ ਸੀ ਉੱਥੇ ਦਰਬਾਰ ਖਾਦਮ ਬਣੇ ਖਾਦਮ ਬਣੇ ਹੋਏ ਸੀ
ਤੇ ਸਾਰਾ ਹੋਲਡ ਸੀ ਅਮਾ ਜੀ ਰਹਿਮਤ ਬੀਬੀ ਦਾ ਤੇ ਅੱਗੇ ਦਰਬਾਰ ਤੇ ਸੀ ਸੈਨੂਰੇ ਸ਼ਾਹ ਦਾ ਇਹ ਜਿਹੜਾ ਅਮਾ ਜੀ ਰਹਿਮਤ ਬੀਬੀ ਹੁਣਾਂ ਦਾ ਸੀ ਨਾ ਡੇਰਾ ਜਿਹਨੂੰ ਕਹਿ ਲਓ ਜਿੱਥੇ ਲੰਗਰ ਪੱਕਦਾ ਸੀ ਉਹ ਦਰਬਾਰ ਤੋਂ 2 ਕਿੱਲੇ ਹਟਵਾਂ ਸੀ ਹਲੇ ਵੀ ਤਕਰੀਬਨ 2 ਕਿੱਲੇ ਹਟਵਾਈਆਂ ਤੇ ਉੱਥੇ ਹੁੰਦੇ ਸੀ ਯਾਨੀ ਕਿ ਅਮਾ ਜੀ ਰਹਿਮਤ ਬੀਬੀ ਉਹ ਫਿਰ ਉਹਨਾਂ ਨੇ ਜਿਹੜੇ ਸੀਗੇ ਮੁਤਬਰ ਬੰਦੇ ਜਿਹਨਾਂ ਨੇ ਪਹਿਲਾਂ ਰੋਕੇ ਸੀ ਉਹਨਾਂ ਨੇ ਆ ਕੇ ਬਾਬੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਹ 4 ਦਿਨ ਚੱਲ ਕਰ ਲਓ ਬੰਦੇ ਨਹੀਂ ਹਟਦੇ ਇਹ ਉੱਥੇ ਬੰਬ ਵੀ ਚਲਾਇਆ ਗਿਆ ਸੀ ਜਿਹੜੇ ਉੱਥੇ ਸਿਆਣੇ ਬੰਦੇ ਉਹਨਾਂ ਨੂੰ ਹਲੇ ਵੀ ਪਤਾ ਹੋਗਾ ਲੇਕਿਨ ਬੰਬ ਚੱਲੇ ਨਹੀਂ ਸੀ ਦਰਬਾਰ ਦੇ ਵਿੱਚ ਤੇ ਉਹ ਬਾਬੇ ਨਾ ਜਿਹੜੇ ਬਾਬੇ ਅਬਦੁੱਲਾ ਸ਼ਾਹ ਦੀ ਸਰਕਾਰ ਦੀ ਕਹਿ ਲਓ ਸੈਯਦ ਆਸਨ ਤੇ ਉਹ ਤੋਂ ਬਾਅਦ ਫਿਰ ਉਹ ਉਹਨਾਂ ਨੇ ਬੰਦਿਆਂ ਨੇ ਕਿਹਾ ਜੀ ਅਸੀਂ ਜਾਂ ਤਾਂ ਤੁਸੀਂ ਆਹ ਕੰਮ ਕਰ ਲਓ ਜਿਹਨੇ ਤੁਸੀਂ ਛੱਡ ਲਓ ਫਿਰ ਬੀਬੀ ਉਹਨਾਂ ਨੇ ਕਿਹਾ ਸੈਨੂਰੇ ਸ਼ਾਹ ਕਹਿੰਦੇ ਯਾਰ ਦੇ ਦਰ 'ਤੇ ਸ਼ਹੀਦ ਹੋ ਜਾਣਾ ਅਸੀਂ ਆਹਦਾ ਪਹਿਨਾਵਾ ਨਹੀਂ ਬਦਲਣਾ ਅੰਮਾ ਜੀ ਨੇ ਫਿਰ ਸਮਝਾਇਆ ਜਿਹੜੇ ਉੱਥੇ ਮੌਲਵੀ ਸਾਹਿਬ ਸੀ ਅਸੀਂ ਉਹਨੂੰ ਮੀਆਂ ਜੀ ਕਹਿੰਦੇ ਹਾਂ ਇੱਥੇ ਦਰਬਾਰ ਆ ਜੀ ਉਹ ਸ਼ਾਮ 84 ਸੁਨਿਆਰਿਆਂ ਦਾ ਕੰਮ ਕਰਦੇ ਸੀ ਐ ਉਹ ਵੀ ਅਨਸਾਰੀ ਸਨ ਰਾਤ ਦੇ ਤੇ ਜਦੋਂ ਕਹਿੰਦੇ ਨਾ ਸੱਟ ਮਾਰਦੇ ਸੀ ਸੋਨੇ ਨੂੰ ਜਾਂ ਚਾਂਦੀ ਨੂੰ ਅੱਲਾਹੂ ਦਾ ਆਵਾਜ਼ ਹੁੰਦਾ ਸੀ ਯਾਨੀ ਜ਼ਿਕਰ ਸੀ ਉਹਨਾਂ ਦਾ ਅੱਲਾਹੂ ਉਹ ਮਸਜਿਦ ਜਿਹੜੀ ਉੱਥੇ ਬਣੀ ਨਾ ਦਰਬਾਰ ਤੇ ਉਹ ਉਹਨਾਂ ਨੇ ਮੀਆਂ ਜੀ ਮੌਲਵੀ ਸਾਹਿਬ ਕਹਿੰਦੇ ਜ਼ਿਆਦਾਤਰ ਉੱਥੇ ਜਾਣਦੇ ਮੌਲਵੀ ਸਾਹਿਬ ਦੇ ਨਾਮ ਤੋਂ ਉਹਨਾਂ ਨੇ ਬਣਵਾਈ ਸੀ ਉਹ ਮਾਂ ਮਸਜਿਦ ਪਹਿਲੇ ਉਸ ਮਸਜਿਦ ਦੇ ਉਹ ਸਨ ਠੀਕ ਹੈ ਉਹਨਾਂ ਨੇ ਵੀ ਕਿਹਾ ਕਿ ਆਪਣੇ ਨਬੀ ਪਾਕ ਨੇ ਜੋ ਮੱਕਾ ਸ਼ਰੀਫ ਨਹੀਂ ਵੀ ਛੱਡਣਾ ਚਾਹੁੰਦੇ ਨਬੀ ਪਾਕ ਸਰ ਮੁਹੰਮਦ ਮੁਸਤਫਾ ਸੱਲਲਾਹੁ ਅਲੈਹਿ ਵਸੱਲਮ ਤੇ ਲੇਕਿਨ ਫਿਰ ਵੀ ਛੱਡਣਾ ਪਿਆ ਸੀ ਤੇ ਮਦੀਨਾ ਚਲੇ ਗਏ ਚਲੋ ਆਪਾਂ ਕਈ ਕੰਮ ਹੁੰਦੇ ਆਪਣੀ ਮਰਜ਼ੀ ਤੇ ਹਟ ਕੇ ਚੱਕਰਨੇ ਪੈਂਦੇ ਆਪਾਂ ਹਿਜਰਤ ਕਰ ਜਾਂਦੇ ਫਿਰ ਵੀ ਬਾਈ ਭਾਦੋ ਨੂੰ ਸਾਈਂ ਪੂਰੀ ਵਾਲੀ ਸਰਕਾਰ ਦਾ ਖਤਮ ਦਵਾ ਕੇ ਉਹ ਤੋਂ ਅਗਲੇ ਦਿਨ ਫਿਰ ਇਹਨਾਂ ਨੇ ਹਿਜਰਤ ਕੀਤੀ ਅਲੀ ਅਹਿਮਦ ਨੂੰ ਵੀ ਕਿਹਾ ਤਿਆਲ ਸਾਡੇ ਨਾਲ ਇਹਨੇ ਕਿਹਾ ਜੀ ਮੈਨੂੰ ਤਾਂ ਰਾਤੀ ਬਾਬੇ ਅਬਦੁੱਲਾ ਸ਼ਾਹ ਸਰਕਾਰ ਖਾਬ ਜੀ ਟੱਕਰੇ ਆ ਉਹਨਾਂ ਨੇ ਕਿਹਾ ਤੂੰ ਚੋਲਾ ਪਾਲਾ ਤੂੰ ਇੱਥੇ ਰਹਿ ਤੂੰ ਦਰਬਾਰ ਸਾਹਮਣਾ ਤੇ ਸੈਨੂਰੇ ਸ਼ਾਹ ਸਰਕਾਰ ਨੇ ਕਿਹਾ ਤੈਨੂੰ ਹੀ ਟੱਕਰੇ ਸਾਨੂੰ ਤਾਂ ਨਜ਼ਰ ਹੀ ਨਹੀਂ ਹੁੰਦੇ ਇਹ ਫਿਰ ਤੁਰੇ ਤੋਂ ਉਦੋਂ ਜਿਹੜੇ ਸਾਈ ਅਲੀ ਅਹਿਮਦ ਸਰਕਾਰ ਸੀ ਇਹਨਾਂ ਦੇ ਵਾਲਦ ਸਾਹਿਬ ਉਹਨਾਂ ਨੂੰ ਗੈਂਟੀ ਦੀ ਬਿਮਾਰੀ ਵੀ ਸੀ ਇਹਦੇ ਕੋਈ ਦੋਸਤ ਵੀ ਸਨ ਵਿੱਚ ਉਹਨਾਂ ਦੇ ਜਿਹੜੇ ਨਾਲ ਆ ਰਹੇ ਸੀ ਉਹਨਾਂ ਨੇ ਕਿਹਾ ਤੂੰ ਚੱਲ ਤੇਰਾ ਵਾਲਦ ਬਿਮਾਰ ਆ ਕੱਲ ਨੂੰ 100 ਮਸਲਾ ਹੋਊਗਾ ਫਿਰ ਤੂੰ ਕਿੱਦਾਂ ਜਾ ਕੇ ਚਲੋ ਅਸੀਂ ਚੱਕ ਕੇ ਤਾਂ ਲੈ ਜਾਾਂਗੇ ਇਹਨਾਂ ਕੇ ਨਹੀਂ ਇਹਨਾਂ ਨੇ ਫਿਰ ਨਾ ਜਿਹੜੇ ਬੋਲਦੇ ਸੀ ਧੰਨੀ ਦੇ ਬੋਲਦੇ ਸੀ ਫਿਰੋਜ਼ਪੁਰ ਦੇ ਬਾਬੇ ਉਹਨਾਂ ਦੇ ਉਹ ਵੀ ਅਲੀ ਅਹਿਮਦ ਨੇ ਕਿਹਾ ਮੈਂ ਜਾਣ ਦੇਣੇ ਸੀ ਇਹਨਾਂ ਨੇ ਕਿਹਾ ਸਾਨੂੰ ਬਹਿਰਾਮ ਕੈਂਪ ਤੱਕ ਜਾ ਲੈਂਦੇ ਹੋ ਫਿਰ ਬੋਲਦੇ ਸੀ ਵਾਪਸ ਕਰ ਦੇਵਾਂਗੇ ਇਹ ਬਹਿਰਾਮ ਦੇ ਲੰਬਰਦਾਰਾਂ ਦੇ ਘਰ ਬੋਲਦ ਬੰਨ ਕੇ ਆਏ ਸਨ ਤੇ ਜਿੰਨੇ ਜਦ ਤੱਕ ਤੁਸੀਂ ਉੱਥੇ ਨਹੀਂ ਵਾਪਸ ਕਰਕੇ ਆਉਣੇ ਬੋਲ ਮਡਾਲੀ ਦਰਬਾਰ ਤੇ ਇਹ ਤੁਸੀਂ ਪੱਠੇ ਤੁਸੀਂ ਪਾਉਣੇ ਆ ਸੈਨੂਰ ਸ਼ਾਹ ਇਹ ਫਿਰ ਜਿਹੜੇ ਆਪਣੇ ਬਲਵਿੰਦਰ ਵਿਦੇਸ਼ਾ ਵੀਰ ਹੁਣੀ ਨਾ ਇਹਨਾਂ ਦੇ ਦਾਦਾ ਜੀ ਇਹਨਾਂ ਦੇ ਤਾਇਆ ਜੀ ਹੋਰ ਪਿੰਡ ਦੇ ਬੰਦਿਆਂ ਨੇ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਬਾਬੇ ਹੁਣ ਬਾਫਾਜ਼ਤ ਬਹਿਰਾਮ ਕੈਂਪ 'ਚ ਪਹੁੰਚਾਇਆ ਠੀਕ ਹੈ ਬਹਿਰਾਮ ਤੋਂ ਬਾਅਦ ਫਿਰ ਇਹ ਗਏ ਨੇ ਇਹਨੂੰ ਜਲੰਧਰ ਆਏ ਨੇ ਜਲੰਧਰੋਂ ਫਿਰ ਟ੍ਰੇਨ 'ਚ ਬਹਿ ਕੇ ਲਾਹੌਰ ਆਏ ਨੇ ਅੱਛਾ ਤੇ ਲਾਹੌਰ ਸਟੇਸ਼ਨ ਦੇ ਬੈਠੇ ਨਾ ਲੈਲਪੁਰ ਜਾਣਾ ਸੀਗਾ ਲੈਲਪੁਰ ਦੀ ਜ਼ਮੀਨ ਉਦੋਂ 1 ਨੰਬਰ ਗਿਣੀ ਜਾਂਦੀ ਸੀ ਆ ਇਹ ਯੂਨਿਟ ਮਹਿੰਗੇ ਸੀ ਯੂਨਿਟ ਦੇ ਮਹਿੰਗੇ ਸੀ ਕਿਉਂਕਿ ਬਾਕੀ ਸਾਰੇ ਜਿੰਨੇ ਵੀ ਸਨ ਜ਼ਿਆਦਾਤਰ ਉੱਥੇ ਆਏ ਸੀ ਜਿਹੜੀ ਆ ਗੰਜੀਬਾਰ ਆਪਣੀ ਮਿੰਡ ਕੁਮਰੀ ਇਹਦੀ ਬਹੁਤ ਪਿੱਛੇ ਸੀ ਇਹ ਨਵੀਂ ਨਵੀਂ ਆਬਾਦ ਹੋਈ ਸੀ ਇਹਦੇ ਯੂਨਿਟ ਇਹ ਦੇਣੇ ਸੀ ਪੈਂਦੇ ਜ਼ਿਆਦਾ ਕਿੱਲੇ ਪੈ ਜਾਂਦੇ ਸੀ ਉਹ ਟ੍ਰੇਨ ਵਾਲੇ ਜਿਹੜੇ ਉਧਰੋਂ ਟ੍ਰੇਨਾਂ ਜਾਂਦੀਆਂ ਸੀ ਨਾ ਪੈਸੇ ਲੈਂਦੀਆਂ ਸੀ ਫਿਰ ਬਹਿਣ ਦਿੰਦੀਆਂ ਸੀ ਅੱਛਾ ਉਹ ਉੱਥੇ ਬੈਠੇ ਸੀ ਜਿਹੜੇ ਮੌਲਵੀ ਸਾਹਿਬ ਸੀ ਨਾ ਹਾਜੀ ਸਾਮੋਦੀਨ ਉਹਨਾਂ ਦਾ ਕੋਈ ਸ਼ਾਗਿਰਦ ਸੀ ਜਿਹੜਾ ਉੱਥੇ ਸਟੇਸ਼ਨ ਤੇ ਉਸ ਟਾਈਮ ਲੱਗਾ ਸੀ ਕਾਰ ਸੀ ਜਾਂ ਚੈਕਰ ਸੀ ਉਹ ਉਹਨੇ ਨਾ ਮੰਜੇ ਦਿੱਤੇ ਸੀ ਇਹਨਾਂ ਨੂੰ ਲੈ ਕੇ ਉੱਥੇ ਫਿਰ ਗੋਲੀ ਚੱਲੀ ਸੀ ਸਟੇਸ਼ਨ ਤੇ ਅੱਛਾ ਜੋ ਗੋਲੀ ਚੱਲੀ ਨਾ ਤੇ ਸੈਨੂਰੇ ਸ਼ਾਹ ਨੇ ਅਮਾ ਜੀ ਨੂੰ ਕਿਹਾ ਮੈਂ ਨਾ ਨਾ ਹੱਕ ਖੂਨ ਆਪਾਂ ਨਹੀਂ ਵੇਖ ਸਕਦੇ ਚਾਹੇ ਜਿੰਨਾ ਦਾ ਵੀ ਹੋਵੇ ਇਨਸਾਨ ਨਹੀਂ ਇੱਦਾਂ ਹੋ ਰਿਹਾ ਆਪਾਂ ਚੱਲੀਏ ਜਿਹੜੀ ਵੀ ਟ੍ਰੇਨ ਤਿਆਰ ਆ ਸਾਹੀਵਾਲ ਵਾਲੀ ਟ੍ਰੇਨ ਤਿਆਰ ਸੀ ਇਹਦੇ ਵਿੱਚ ਫਿਰ ਬਹਿ ਗਿਆ ਅੱਛਾ ਇੱਥੇ ਸਾਡੇ ਤੋਂ ਇਹ ਲਹਿੰਦੇ ਪਾਸੇ ਪਿੰਡ ਆ ਜਾਣਾ ਨਵਾਂ ਸ਼ਹਿਰ ਇਹ ਮੁਸਲਮਾਨਾਂ ਪਿੰਡ ਸੀ ਜੈਲਦਾਰਾਂ ਦਾ ਇਹ ਜ਼ਿਆਦਾਤਰ ਫੌਜੀਆਂ ਨੂੰ ਰਕਬੇ ਮਿਲੇ ਨੇ ਉਹ ਪਿੰਡ ਜ਼ਿਆਦਾਤਰ ਬਲੰਦੇ ਦੇ ਬੈਠੇ ਨੇ ਜੀ ਨਕੋਦਰ ਦੇ ਲਾਗੇ ਬਲੰਦਾ ਫਿਰਕਾ ਸੀ ਜਲੰਧਰ ਦੇ ਲਾਗੇ ਲਾਹੌਰ ਦੇ ਬੰਦੇ ਜ਼ਿਆਦਾਤਰ ਬੈਠੇ ਨੇ ਤੇ ਉਧਰ ਹੁਸ਼ਿਆਰਪੁਰ ਦੇ ਨੇ ਬੀਬੀ ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਤਾਰਾਗੜ੍ਹ ਦੇ ਜਿਹੜੇ ਸੁਨਿਆਰਾਂ ਦਾ ਕੰਮ ਕਰਦੇ ਸੀ ਉਹ ਇੱਥੇ ਬੈਠੇ ਸਨ ਨਵਾਂ ਸ਼ਹਿਰ ਅੱਛਾ 99 ਸਿੱਖ 7 99 ਸਿੱਖ ਬੀਬੀ ਹੁਣ ਉੱਥੇ ਅਸੀਂ ਸਾਹੀਵਾਲ ਉਤਰੇ ਤੇ ਆ ਕੇ ਫਿਰ ਇਹਨਾਂ ਕੋਲ 99 ਰਹੇ ਨੇ ਕੋਈ ਦੱਸਦੇ ਨੇ ਕਿ 2 11ਵੀਆਂ ਦਾ ਖਤਮ ਉੱਥੇ ਦਵਾਇਆ ਮਹੀਨੇ ਬਾਅਦ ਜਿਹੜੀ 11ਵੀਂ ਸ਼ਰੀਫ ਹੁੰਦੀ ਹਰ ਚੰਦ ਦੀ 11 ਨੂੰ ਕੋਈ ਕਹਿੰਦੇ 3 ਦਵਾਇਆ ਫਿਰ ਉਹ ਤੁਰਦੇ ਫਿਰਦੇ ਰਹਿੰਦੇ ਹੁੰਦੇ ਸੀ ਸੈਨੂਰੇ ਸ਼ਾਹ ਸਰਕਾਰ ਇੱਕ ਸਾਮਲ ਧਾਮੀ ਸਾਹਿਬ ਉਹਨਾਂ ਨੇ ਗੱਲ ਕੀਤੀ ਸੀ ਤਾਰਾਗੜ੍ਹ ਦੇ ਵਿੱਚ ਰਾਜੋ ਰਾਜੋ ਧਾਲੀਵਾਲ ਜੱਟ ਸਾਹਿਬ ਉਹ ਵੀ ਇਹਨਾਂ ਸੈਨੂਰੇ ਸ਼ਾਹ ਉਹਨਾਂ ਦਾ ਮਰੀਜ਼ ਸੀ ਉਹ ਵੀ ਆ ਗਿਆ ਸੀ ਇੱਥੇ ਉਹ ਬੱਕਰੀਆਂ ਬੁੱਕਰੀਆਂ ਦੋ 4 ਦੇ ਛੁੱਟਦੇ ਹੁੰਦੇ ਸੀ ਉਹ ਉਹਨਾਂ ਦੀ ਮਜ਼ਾਰ ਹੋਈ ਆ ਫੋਤ ਹੋ ਗਿਆ ਤਾਰਾ ਉਹ ਅਕਸਰ ਆਪਣੀਆਂ ਵੀਡੀਓ ਵਿੱਚ ਉਹਦਾ ਜ਼ਿਕਰ ਕਰਦੇ ਹਾਂ ਜੀ ਗੁਰੂ ਸਾਹਿਬ ਆ ਜੀ ਦਸਕੋਟ ਦੇ ਕੋਲ ਉੱਥੇ ਉਹ ਸਾਰੀਆਂ ਨਾਲ ਆਇਆ ਸੀ ਤਾਰਾਗੜ੍ਹ ਦੇ ਨਸਾਰੀ ਸਾਹਿਬ ਉਹਨਾਂ ਦਾ ਵੀ ਆਪਾਂ ਇੰਟਰਵਿਊ ਕੀਤਾ ਹਾਂ ਬਿਲਕੁਲ ਕੀਤਾ ਨਸਾਰੀਆਂ ਦਾ ਯਾਨੀ ਕਿ ਨਾਲ ਹੀ ਉਹਨਾਂ ਦਾ ਉਹਨਾਂ ਨੇ ਜਾ ਕੇ ਇੱਥੇ ਵੇਖਿਆ ਇੱਥੇ ਸੀ ਅਮਰਨਾਥ ਦੀ ਹਵੇਲੀ ਅੱਛਾ ਇੱਕ ਹਵੇਲੀ ਸੀ ਅਮਰਨਾਥ ਦੀ ਉਹਨੂੰ ਸਰਾਏ ਵੀ ਕਹਿ ਦਿੰਦੇ ਸੀ ਹਵੇਲੀ ਵੀ ਕਹਿੰਦੇ ਹਵੇਲੀ ਟਾਈਪ ਸੀ ਹਲੇ ਵੀ ਬਰਾਂਡੇ 2 ਹੈ ਤੁਹਾਨੂੰ ਵਿਖਾਉਂਦੇ ਹਾਂ ਹਾਂਜੀ ਉਸ ਵੇਲੇ ਦੇ ਬਾਹਰ ਉਹਨਾਂ ਨੇ ਖੂਹੀ ਲਾਈ ਸੀ ਆਉਣ ਜਾਣ ਵਾਸਤੇ ਮੁਸਾਫਰਾਂ ਵਾਸਤੇ ਪਾਣੀ ਪੀਣ ਵਾਸਤੇ ਉਸ ਖੂਹੀ ਦੇ ਉੱਤੇ ਸੀ ਫੱਟੀ ਇੱਕ ਇੱਟ ਬਾਹਰ ਕੱਢ ਕੇ ਲਾਈ ਹੋਈ ਉੱਤੇ
तहसील बटाला जिला गुरदासपुर का, वो वापस उत्थे चला गया। एक हैगा चुबारा सिंह सीगा, और चुबारे वाली बाद कहती है, उसके विच आके हुण शाम चौरासी के राजपूत और राई ते शेख बैठे ने, शेख इकबाल साहब बैठे ने, जिहड़ा उत्थे स्वामी का दरबार से ना, उत्थे वो मेला लगाउंदे हुंदे शेख इकबाल साहब, वो भी इत्थे आके बैठे। उन्हें फिर अपने जिन्ने भी यार दोस्त सी, जो कोई चाहे वह राजपूत से जां राई से, वो इकट्ठे कीते उस बाती दे विच। साडी जिहड़ी मढाड़ी श्री अमरनाथ आ, इह फिर बाबा जी हुणी इत्थे पहलों आके बैठे, उस तों बाद फिर तकरीबन सारे राई बैठे ने, तहसील नकोदर ते हुण तहसील शाहकोट बन गई। ज़्यादा फैमिलियां हैगियां जी जिहड़ियां नकोदर च पिंड सीगा वड्डी बाड़ोकी मियांवाल ਬਈਆਂ ਵਾਲੀ ਰਾਈਆਂ ਦੇ ਬੈਠੇ ਨੇ ਵੱਡੀ ਬਾਲੋਕੀ ਦੇ, ਜ਼ਿਆਦਾਤਰ ਲੋਕ ਵੱਡੀ ਬਾਲੋਕੀ ਦੇ ਬੈਠੇ ਨੇ। ਉਹਨਾਂ 'ਚ ਮਸ਼ਹੂਰ ਬੰਦਾ ਸੀ ਸ਼ਾਬੋਦੀਨ ਪਟਵਾਰੀ, ਜਿਹੜਾ ਉਸ ਇਲਾਕੇ ਦਾ ਪਟਵਾਰੀ ਸੀ। ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਹੈਗੇ ਮੀਆਂ ਵਾਲੇ ਰਾਈਆਂ ਦੇ ਬੈਠੇ, ਚੌਧਰੀ ਅਸਲਮ ਦਾ ਤੁਸੀਂ ਬਾਰ ਬਾਰ ਜ਼ਿਕਰ ਕੀਤਾ, ਬਹਾਦਰ ਬੰਦਾ ਰਾਈਆਂ ਦੇ ਬਿਲਕੁਲ ਬਹਾਦਰ ਬੰਦਾ। ਉਹਦੀ ਜਿਹੜੀ ਬੇਟਾ ਆ ਨਾ, ਸਗਾ ਬੇਟਾ, ਉਹਦੀ ਤਕਰੀਬਨ 14-15 ਸਾਲ ਉਮਰ, ਉਹਨੂੰ ਮੈਂ ਮਿਲ ਵੀ ਚੁੱਕਿਆ ਵਾਂ। ਉਹ ਅੱਜ ਕੱਲ੍ਹ ਸਿੰਧ 'ਚ ਬੈਠਾ, ਸਿੰਧ 'ਚ ਬੈਠੇ। ਮੈਨੂੰ ਇੱਕ ਦਫ਼ਾ ਗੱਲ ਹੋਈ ਸੀ ਟੈਲੀਫੋਨ, ਹਾਂਜੀ, ਕਾਜ਼ੀਆਬਾਦ ਸ਼ਹਿਰ ਆ ਜੀ, ਉਹਦੇ ਲਾਗੇ ਬੈਠੇ ਆ। ਉਹਦਾ ਜਿਹੜਾ ਛੋਟਾ ਭਾਈ ਸੀ ਤਫੈਲ, ਉਹ ਇੱਥੇ ਸਾਡੇ ਸਾਹੀਵਾਲ ਸ਼ਹਿਰ 'ਚ ਰੇਲਵੇ ਰੋਡ ਉਹਨੂੰ ਕਹਿੰਦੇ, ਨਾਲੇ ਦੁਸਹਿਰਾ ਗਰਾਊਂਡ ਆ, ਉੱਥੇ ਬੈਠਾ ਸੀ। ਉਹ ਉੱਥੇ ਫੌਤ ਹੋ ਗਿਆ, ਉਹਦੀ ਔਲਾਦ ਬੈਠੀ ਹੈ, ਉਹਦੀ ਔਲਾਦ, ਹਾਂਜੀ, ਉਹਦੀ ਨਸਲ ਬੈਠੀ। ਸਾਡੇ ਪਿੰਡ ਜ਼ਿਆਦਾਤਰ ਮੀਆਂ ਵਾਲਾ ਰਾਈਆਂ ਦੇ ਬੈਠੇ ਨੇ, ਉਸ ਤੋਂ ਬਾਅਦ ਦੂਸਰੇ ਨੰਬਰ 'ਤੇ। ਤੀਜੇ ਨੰਬਰ 'ਤੇ ਆ ਜਾਂਦੇ ਢੰਡੋਵਾਲ ਦੇ, ਉਹ ਵੀ ਮੀਆਂ ਵਾਲਾ ਰਾਈਆਂ ਦੇ ਨਾਲ ਹੀ ਪਿੰਡ ਸੀ। ਅਤੇ ਚੌਥੇ ਨੰਬਰ 'ਤੇ ਆ ਜਾਂਦੇ ਖਾਸ ਨਕੋਦਰ ਸ਼ਹਿਰ ਦੇ, ਜਿਹੜੇ ਮੇਰੇ ਨਾਨਕੇ ਵੀ ਆ ਜੀ, ਚਿੜੀ ਮਾਰ ਮਹੱਲਾ, ਤੁਹਾਨੂੰ ਪਤਾ ਜੀ, ਸਿਖਾਇਆ ਸੀ ਮਨਜੀਤ ਅੰਕਲ, ਮਨਜੀਤ ਅੰਕਲ ਹੋਣਾ ਹੋ ਗਿਆ ਚਿੜੀ ਮਾਰ ਮਹੱਲਾ। ਉਹ ਤੋਂ ਬਾਅਦ ਹੈਗੇ ਬੈਠੇ ਆ ਜੀ ਕਾਂਗੜਾਂ ਦੇ, ਕਾਂਗੜਾ ਔਰ ਭੋਡੀਪੁਰ ਦੋ ਐਸੇ ਬਦਨਸੀਬ ਪਿੰਡ ਸੀ ਰਾਈਆਂ ਦੇ, ਮੁਸਲਮਾਨਾਂ ਦੇ, ਇਹ ਕੋਈ ਕੋਈ ਬਚ ਗਿਆ ਜੀ। ਇੰਨੀ ਵੱਡ ਟੋਕ ਹੋਈ ਆ, ਆਪਣੇ ਧਾਮੀ ਸਾਹਿਬ ਉਹਨਾਂ ਨੇ ਉੱਥੇ ਇੰਟਰਵਿਊ ਕੀਤਾ ਸੀ ਜਾ ਕੇ, ਉੱਥੇ ਕੋਈ ਕੋਈ ਬਚ ਗਿਆ ਹੈ। ਉਹ 'ਚ ਦੋ ਘਰ ਉਹ ਬੈਠੇ, ਯਾਨੀ ਬੇਸਿਕਲੀ ਜ਼ਿਆਦਾਤਰ ਰਾਈ ਬੈਠੇ ਨੇ, ਅਤੇ ਜਾਂ ਸਾਡੇ ਬਾਬਾ ਜੀ ਵੀ ਬੈਠੇ ਨੇ ਜਿਹੜੇ ਨਵੇਂ ਸ਼ਹਿਰ ਤੋਂ ਆਏ ਨੇ, ਉਹਨਾਂ ਦੇ ਜਿਹੜੇ ਹੈਗੇ ਆ, ਜਿਹਨਾਂ ਨੂੰ ਆਪਾਂ ਮਾਛੀ ਕਹਿ ਦਿੰਦੇ ਹਾਂ, ਝੀਰ ਵੀ ਕਹਿ ਦਿੰਦੇ ਹਾਂ, ਜਿਹੜੇ ਲਾਂਗਰੀ ਸੀ ਉੱਥੇ ਰੋਟੀ ਪਕਾਉਂਦੇ ਸੀ, ਉਹਨਾਂ ਦਾ ਯਾਨੀ ਕਿ ਦਾਦਾ ਸੀ ਪਕਾਉਂਦਾ, ਜਿਹੜੇ ਸਾਡੇ ਤਾਇਆ ਹਮੀਰ ਸਾਹਿਬ ਆ, ਉਹਦਾ ਦਾਦਾ ਬਾਬਾ ਕੱਥੂ ਸੀ। ਅੱਛਾ। ਉਹ ਬਾਬੇ ਅਬਦੁੱਲਾ ਸ਼ਾਹ ਦਰਗੋੜ ਸੀ, ਉੱਥੇ ਪਕਾਉਂਦੇ, ਬਾਅਦ 'ਚ ਉਹਦਾ ਪਿਓ ਪੀਰਾਂ ਬਖਸ਼ ਪਕਾਉਣ ਲੱਗਾ, ਫਿਰ ਉਹ ਆਪ ਆਇਆ, ਹੁਣ ਗਾਂ ਉਹਦੇ ਪੋਤੇ ਹੁਣ ਪਕਾਉਂਦੇ ਬਾਬੇ ਦਾ ਲੰਗਰ। ਉਹ ਨਸਲ ਦਾ ਨਸਲ ਉਹੀ ਸਿਲਸਿਲਾ, ਉਹੀ ਸਿਲਸਿਲਾ ਸਾਰਾ ਚੱਲਦਾ। ਠੀਕ ਆ। ਫਿਰ ਬਾਬੇ ਉਹਨਾਂ ਫਿਰ ਇੱਥੇ ਡੇਰਾ ਲਾ ਲਿਆ ਜੀ। ਅੱਛਾ। ਫਿਰ ਬਾਬੇ ਉਹਨਾਂ ਨੇ ਇੱਥੇ ਫਿਰ ਉਹੀ ਜੋ ਉੱਥੇ ਸੀ ਸਿਲਸਿਲਾ, ਉਹੀ ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਕਿਹਾ ਸੀ ਅਸੀਂ ਉਹਨਾਂ ਵਰਗੇ ਨਹੀਂ, ਲੇਕਿਨ ਉਹ ਅਸੀਂ ਕਰਾਂਗੇ ਜ਼ਰੂਰ। ਯਾਨੀ ਕਿ ਉੱਥੇ 18 ਤੰਦੂਰ ਲਵਾਏ ਸੀ ਬਾਬੇ ਉਹਨਾਂ ਨੇ, ਇੱਥੇ 16 ਤੰਦੂਰ ਆ, ਉੱਥੇ ਦਰਬਾਰ ਸ਼ਰੀਫ ਨਹੀਂ ਬਣ ਸਕਦਾ, ਕਿ ਅਸੀਂ ਉਹਨਾਂ ਵਰਗੇ ਨਹੀਂ ਸਾਡੇ, ਯਾਨੀ ਕਿ ਇੱਕ ਮਾਨਤਨ ਤੌਰ 'ਤੇ ਦਫਨ ਆ ਸਾਈ ਨੂਰ ਸ਼ਾਹ ਨੇ। ਇਹ ਥੋੜ੍ਹੀ ਦੇਰ ਹੀ ਹਯਾਤ ਰਹੇ ਪਾਕਿਸਤਾਨ ਬਣਨ ਤੋਂ ਬਾਅਦ, 1956 'ਚ ਇਹਨਾਂ ਨੇ ਪਰਦਾ ਕੀਤਾ ਜੀ, ਅਤੇ ਇਹਨਾਂ ਦਾ ਵੀ 23 ਜੇਠ ਨੂੰ, ਨਹੀਂ 23 ਜੇਠ ਨੂੰ ਪਰਦਾ, ਜਿਸ ਦਿਨ ਬਾਬੇ ਅਬਦੁੱਲਾ ਸ਼ਾਹ ਸਰਕਾਰ ਦਾ ਉੱਥੇ ਹੋਇਆ, ਉੱਥੇ ਹਾਂਜੀ ਬਾਬੇ ਅਬਦੁੱਲਾ ਸ਼ਾਹ ਉਹਨਾਂ ਨੇ ਪਰਦਾ ਬਹਿਰਾਮ 'ਚ ਹੋਇਆ ਸੀ, ਲੇਕਿਨ ਦਫਨਾਇਆ ਗਿਆ ਸੀ ਮਢਾੜੀ ਸ਼ਰੀਫ 'ਚ ਆ ਕੇ। ਅਤੇ ਬਹਿਰਾਮ ਦੇ ਵਿੱਚ ਬਾਬੇ ਅਬਦੁੱਲਾ ਸ਼ਾਹ ਦੀ ਚਾਦਰ ਜਿਹੜੀ ਉੱਤੇ ਸੀ, ਲੋਈ ਜਿਹਨੂੰ ਆਪਾਂ ਲੋਈ ਵੀ ਕਹਿ ਦਿੰਦੇ ਕਾਲੀ, ਉਹ ਦਫਨਾਈ ਆ ਅਤੇ ਉੱਥੇ ਉਸੇ ਤਰੀਕ ਨੂੰ। ਉਹ ਤੋਂ ਬਾਅਦ ਫਿਰ ਅੰਮਾ ਜੀ ਰਹਿਮਤ ਬੀਬੀ ਤੋਂ ਆ ਗਿਆ ਸਾਰਾ, ਫਿਰ ਅੰਮਾ ਜੀ ਰਹਿਮਤ ਬੀਬੀ ਨੇ ਨਾ ਜੀ ਆਪਦੇ ਪੋਤਾ ਹੀ ਸੀ ਲੱਗਦਾ, ਯਾਨੀ ਕਿ ਤਾਰਾਗੜ ਵਾਲਿਆਂ ਨੇ ਆਪਦਾ ਇੱਕ ਬੇਟਾ ਦਿੱਤਾ ਜੀ ਬੀਬੀ ਉਹਨਾਂ ਨੂੰ ਬੇਟਾ ਬਣਾਉਣ ਵਾਸਤੇ, ਉਹਦੀ ਸ਼ਾਦੀ ਬੀਬੀ ਨੇ ਤਾਰਾਗੜ 'ਚ ਕੀਤੀ ਸੀ। ਅੱਛਾ। ਉਹਦੇ ਬੇਟਾ ਹੋਇਆ ਅਤੇ ਉਹ ਬਿਮਾਰ ਬਹੁਤ ਰਹਿਣ ਲੱਗ ਪਿਆ, ਉਹ ਡਾਕਟਰਾਂ ਨੇ ਜਵਾਬ ਦਿੱਤਾ, ਬੀਬੀ ਨੇ ਕਿਹਾ ਵੀ ਪੀਰਾਂ ਨੂੰ ਕਿਹਾ ਸੀ ਤੇਰੇ ਇੱਥੇ ਮੈਂ ਦੱਸ ਦਿਆ ਕਿ ਨਾ ਸਫਾਈ ਕਰਾਂ ਇੱਕ ਵਾਰੀ ਫੇਰ, ਅਤੇ ਇਹਨੂੰ ਤੰਦਰੁਸਤੀ ਦਿੱਤੀ, ਅੱਲਾਹ ਤਾਲਾ ਨੂੰ ਤੰਦਰੁਸਤੀ ਦਿੱਤੀ, ਮਨਜ਼ੂਰ ਸਾਹਿਬ ਉਹਦਾ ਨਾਮ ਸੀ। ਫਿਰ ਬੀਬੀ ਨੂੰ 56 'ਚ ਗਿਆ ਸੀ ਵਾਪਸ ਉੱਥੇ ਮਢਾਲੀ, ਇੱਥੋਂ ਫਿਰ ਬਾਹਵਾ ਕਾਫੀ ਬੰਦੇ ਗਏ ਇਕੱਠੇ ਹੋ ਗਏ। ਜਦੋਂ ਉੱਥੇ ਮਢਾਲੀ ਗਏ ਅਤੇ ਜਿਹੜੇ ਵਰਿੰਦਰ ਮਢਾਲੀ ਵੀਰ ਉਹਨਾਂ ਦੇ ਵੀ ਜਿਹੜੇ ਰਿਸ਼ਤੇਦਾਰ ਸੀ, ਜਿਹੜੇ ਵਟਕੇ ਸੀ, ਉਹ ਕਹਿੰਦੇ ਸਾਡੇ ਵਟਕਿਆਂ ਨੇ ਕਿਉਂ ਮਾਫ਼ੀ ਮੰਗੀ, ਅਸੀਂ ਤਾਂ ਬਾ ਫਾਜ਼ਲ ਲੈ ਗਿਆ ਸੀ। ਉਹਨਾਂ ਨੂੰ ਦੱਸਣਾ ਇਹ ਚਾਹੁੰਦੇ ਇਸ ਵੀਡੀਓ ਜ਼ਰੀਏ, ਮਾਫ਼ੀ ਉਹਨਾਂ ਨੇ ਇਸ ਗੱਲ ਦੀ ਮੰਗੀ, ਅਸੀਂ ਤੁਹਾਨੂੰ ਰੱਖਿਆ ਸੀ, ਅਸੀਂ ਰੱਖ ਵੀ ਸਕਦੇ ਸੀ, ਲੇਕਿਨ ਅਸੀਂ ਜਿਹੜੀ ਸਰੀਰ ਪਾਰਟੀ ਸੀ ਉਹਨਾਂ ਨੂੰ ਉੱਥੋਂ ਤੰਗ ਆ ਕੇ ਤੁਹਾਨੂੰ ਆਪ ਬਹਿਰਾਮ ਕੈਂਪ 'ਚ ਛੱਡ ਕੇ ਆਏ ਹਾਂ, ਅਤੇ ਅਸੀਂ ਰੱਖਣਾ ਚਾਹੁੰਦੇ ਸੀ, ਰੱਖ ਵੀ ਸਕਦੇ ਸੀ, ਇਸ ਗਲਤੀ 'ਤੇ ਮਾਫ਼ੀ ਮੰਗੀ। ਹੋਰ ਕੋਈ ਉਹਨਾਂ ਨੇ ਬਹੁਤ ਖਿਦਮਤ ਕੀਤੀ, ਜਦੋਂ 56 ਬੀਬੀ ਹੁਣ ਗਿਆ, ਬੀਬੀ ਉਹਨਾਂ ਉੱਥੇ ਰੱਖਿਆ, ਆਉਣ ਨਹੀਂ ਦਿੱਤਾ, ਉਹਨੇ ਕਿਹਾ ਤੁਸੀਂ ਮੇਲਾ ਲਵਾ ਕੇ ਜਾਣਾ, ਹੁਣ ਤੁਸੀਂ ਆਏ ਆ। ਅਤੇ ਬੀਬੀ ਹੁਣ ਜਦੋਂ ਦਰਬਾਰ 'ਚ ਗਿਆ, ਦਰਬਾਰ ਵੀ ਮਾਸ਼ਾਅੱਲਾ ਅਲੀ ਅਹਿਮਦ ਨੇ ਬੜਾ ਖੂਬਸੂਰਤ ਸਾਂਭਿਆ ਸੀ, ਅੱਗੇ ਨੂੰ ਵੀ ਜ਼ਿਆਦਾ ਉਹਨੇ ਉੱਥੇ ਦੀ ਕਮਿਊਨਿਟੀ ਬਹੁਤ ਜ਼ਿਆਦਾ ਉੱਥੇ ਮੰਨਦੀ ਆ, ਅਤੇ ਉਹ ਦਰਬਾਰ ਵੱਲ ਵੇਖ ਕੇ ਨਾ ਬੀਬੀ ਉਹਨਾਂ ਨੇ ਅਲੀ ਅਹਿਮਦ ਨੂੰ ਫਿਰ ਮਾਫ਼ ਕਰਤਾ, ਉਹਨੇ ਕਿਹਾ ਜੋ ਤੂੰ ਸਾਨਾ ਕੀਤੀ ਸੀ ਨਾ, ਅਸੀਂ ਤੈਨੂੰ ਚਲੋ ਮਾਫ਼ ਕੀਤਾ, ਚਲੋ ਜੋ ਵੀ ਤੇਰੇ ਦਿਲ 'ਚ ਸੀ, ਲੇਕਿਨ ਜਿੱਦਾਂ ਤੂੰ ਸਾਡੇ ਪੀਰਾਂ ਦਾ ਦਰ ਸਾਂਭਿਆ ਨਾ, ਮੈਨੂੰ ਬਹੁਤ ਅੱਛਾ ਲੱਗਾ, ਮੈਂ ਖੁਸ਼ ਹੋ ਕੇ ਮਾਫ਼ ਕਰਤਾ, ਮੈਂ ਤੈਨੂੰ। ਉਹਨੇ ਕਿਹਾ ਸੀ ਮੈਨੂੰ ਵੀ ਬੀਬੀ ਜੀ ਨਾਲ ਲੈ ਜਾਓ, ਮੈਂ ਤੁਹਾਡੇ ਨਾਲ ਹੀ ਜਾਣਾ, ਉਹਨੇ ਕਿਹਾ ਨਹੀਂ ਹੁਣ ਤੂੰ ਉੱਥੇ, ਅਸੀਂ ਉੱਥੇ, ਯਾਨੀ ਕੋਈ ਕਹਿੰਦਾ ਲੈਣ ਫੇਰ ਰਹੇ ਸੀ ਬੀਬੀ ਹੁਣੀ, ਸੋ ਗੱਲਾਂ ਬਾਤਾਂ ਪੈਂਦੀ ਸੀ, ਯਾਨੀ ਕਿ ਮੈਂ ਹੁਣ ਉੱਥੇ ਵਾਲੇ ਉੱਥੇ ਇੱਥੇ ਆ, ਯਾਨੀ ਕਿ ਇੱਥੇ ਮੇਲਾ ਉੱਦਾਂ ਹੀ ਲੱਗਦਾ ਜੀ, 14 ਸਾਲ ਨੂੰ ਮਹਿੰਦੀ ਚੜ੍ਹਦੀ ਬਾਬੇ ਉਹਨਾਂ ਦੀ, 15 ਸਾਲ ਨੂੰ ਨਮਾਜ਼ ਦੀ, ਅਸਲ ਤੋਂ ਬਾਅਦ ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ ਆ, ਫਿਰ ਉੱਥੇ 7 ਦਿਨ ਮੇਲਾ ਰਹਿੰਦਾ, ਇੱਥੇ ਫਿਰ 3 ਦਿਨ ਕਰਾਉਂਦੇ ਸੀ, ਇਹ 5 ਖਤਮ ਪੂਰੇ ਕਰਦਾ ਜੀ 5 ਤਿੰਨ ਪਾਕ ਦੇ ਨਾਮ 'ਤੇ, ਅਤੇ ਫਿਰ 3 ਦਿਨ ਬਾਅਦ ਵੀ ਵਧਾਈ ਲੰਗਰ ਕਹਿ ਦਿੰਦੇ ਆ, ਕਈ ਬਾਬੇ ਦਾ ਵਲੀਮਾ ਕਹਿ ਦਿੰਦੇ ਆ ਜੀ,
ਇਹ ਚੜਾਵਾ ਹੁੰਦਾ ਜੀ ਦਰਬਾਰ ਤੇ ਜਿਹੜੇ ਹੁਣ ਵੀ ਬਾਬਾ ਜੀ ਬੈਠੇ ਸੀ ਬਾਬਾ ਯਾਸਰ ਸਰਕਾਰ ਇਹ 2007 20 ਜਨਵਰੀ 2007 ਚ ਇਹਨਾਂ ਨੂੰ ਗੱਦੀ ਨਿਸ਼ਾਨ ਕੀਤਾ ਗਿਆ ਉਦੋਂ ਤਕਰੀਬਨ 24 ਸਾਲ ਉਮਰ ਸੀ ਸ਼ਾਦੀ ਇਹਨਾਂ ਨੇ ਹੁਣ ਕੀਤੀ ਹੈ 2019 ਚ ਇਹ ਵੀ ਕੋਈ ਪਿੰਡ ਵਾਲਿਆਂ ਨੇ ਤੇ ਕੋਈ ਘਰ ਦੇ ਵਾਲਿਆਂ ਨੇ ਕਰਾਈ ਹੈ ਕਿ ਪਿੱਛੇ ਡੇਰਾ ਸਾਹਮਣੇ ਕੋਈ ਨਹੀਂ ਹੈ ਅੱਗੇ ਤਾਂ ਡੇਰਾ ਸਾਹਮਣੇ ਕੋਈ ਆ ਜਾਂਦੇ ਸੀ ਮਰੀਦ ਮਰੂਦ ਹੁੰਦੇ ਸੀ ਉਹ ਹਿਸਾਬ ਕਿਤਾਬ ਹੋਇਆ ਦੰਦਰਾ ਹੋ ਗਿਆ ਨਾਲੇ ਹੁਣ ਜਿਹੜੇ ਬਾਹਰੋਂ ਬਾਹਰੋਂ ਆਉਂਦੇ ਉਹ ਫਿਰ ਲੜਾਈ ਦਾ ਵੀ ਚਾਂਸ ਹੋਣਾ ਚਲ ਹਾਂਜੀ ਉਹ ਕਹਿੰਦਾ ਮੈਂ ਬਹਿਣਾ ਉਹ ਕਹਿੰਦਾ ਮੈਂ ਬਹਿਣਾ ਫਿਰ ਇਹਨਾਂ ਦੀ ਆਪਣੀ ਨਸਲ ਚ ਇਹਨਾਂ ਨਸਲ ਚੋਂ ਉਹ ਫਿਰ ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ ਜੀ ਕਿ ਤੁਸੀਂ ਜਾਂਦੀ ਕਰੋ ਤੁਸੀਂ ਸ਼ਾਦੀ ਕਰਾ ਲਓ ਪਹਿਲਾਂ ਤਾਂ ਮੰਨਦੇ ਨਹੀਂ ਸੀ ਫਿਰ ਇਹਨਾਂ ਨੇ ਕਿਹਾ ਚਲੋ ਜੀ ਠੀਕ ਹੈ ਜੀ ਕਰ ਦਿਓ ਜਿਹੜੀ ਡੇਰਾ ਸਾਹਮਣੇ ਵਾਲੀ ਡੇਰਾ ਸਾਹਮਣੇ ਵਾਲੇ ਇਹਨਾਂ ਨੂੰ ਹੁਣ ਕਰਾਈ ਆ ਇਹ ਹੁੰਦੇ ਚੜਾਵਾ ਚਾੜਦੇ ਇਹਨਾਂ ਦਾ ਨਾਂ ਕੀ ਵੀਰਾਂ ਇਹਨਾਂ ਜਿਹੜੇ ਹੁਣ ਗੱਦੀ ਨਿਸ਼ਾਨ ਆਈ ਇਹਦਾ ਨਾਂ ਜੀ ਹਾਜੀ ਬਾਬਾ ਯਾਸਰ ਹੁਸੈਨ ਸਰਕਾਰ ਆ ਜੀ ਠੀਕ ਹੈ ਜੀ ਇਹ ਤੋਂ ਜਿਹੜੇ ਪਹਿਲੋਂ ਸੀਗੇ ਉਹ ਸਾਈਂ ਅਬਦੁਲ ਕਰੀਮ ਸੀ ਉਹ ਤੁਹਾਨੂੰ ਦੱਸਿਆ ਨੋਰੇ ਭੋਰੇ ਦੇ ਸੀ ਬੀਬੀ ਇਹਨਾਂ ਦੇ ਬੇਟੇ ਉਹ 1956 ਚ ਉੱਥੇ ਗਏ ਆ ਤਕਰੀਬਨ 58 ਜਾ ਕੇ ਉਹਨਾਂ ਨੇ ਪਰਦਾ ਕਰਤਾ ਉਹ ਤੋਂ ਲੈ ਕੇ 2006 ਤੱਕ ਬਾਬੇ ਨਹੀਂ ਰਹੇ ਨੇ ਗੱਦੀ ਨਿਸ਼ਾਨ ਅਤੇ ਫਿਰ ਅਲੀ ਅਹਿਮਦ ਨੇ ਉੱਥੇ ਕਾਫੀ ਸਮਾਨ ਭੇਜਿਆ ਅਲੀ ਅਹਿਮਦ ਭਾਈ 2 ਦਫ਼ਾ ਉੱਥੇ ਗਿਆ ਅਲੀ ਸ਼ੇਰ ਉਹਨਾਂ ਦੀ ਜਾਣੀ ਕਿ ਨਸਲ ਬੈਠੀ ਆ ਡਸਕੇ ਦੇ ਕੋਲ ਫਿਰ ਜਦੋਂ ਤੀਜੀ ਵਾਰ ਗਿਆ ਨਾ ਅਲੀ ਸ਼ੇਰ ਉੱਥੇ ਅਲੀ ਅਹਿਮਦ ਨੂੰ ਮਿਲਣ ਵੱਡਾ ਭਾਈ ਅਤੇ ਫਿਰ ਅਲੀ ਅਹਿਮਦ ਨੇ ਹੁਣ ਮੌਜੂਦਾ ਉੱਥੇ ਕੌਣ ਆ ਗੱਦੀ ਨਿਸ਼ਾਨ ਉੱਥੇ ਉਹਦਾ ਨਾਂ ਹੈਗਾ ਸਾਈਂ ਉਮਰੇ ਸ਼ਾਹ ਹਾਂ ਅਤੇ ਉੱਥੇ ਗੱਦੀ 'ਤੇ ਬਹਿ ਹੀ ਹੋ ਸਕਦਾ ਜਿਹੜਾ ਇਸਲਾਮ ਧਰਮ 'ਚ ਜਾਵੇ ਸੀਗਾ ਉਹ ਪਹਿਲਾਂ ਮੁਸਲਮਾਨ ਹੀ ਸੀ ਪਹਿਲਾਂ ਅਲੀ ਅਹਿਮਦ ਤੋਂ ਬਾਅਦ ਅਲੀ ਅਹਿਮਦ ਦਾ ਭਾਣਜਾ ਸਾਈਂ ਭੱਜਣ ਸ਼ਾਹ ਬੈਠੇ ਨੇ ਉਸ ਤੋਂ ਬਾਅਦ ਫਿਰ ਸਾਈਂ ਬਿੱਲੇ ਸ਼ਾਹ ਬੈਠੇ ਨੇ ਸਾਈਂ ਬਿੱਲੇ ਸ਼ਾਹ ਨੇ ਰਾਬਤਾ ਕੀਤਾ ਸੀ ਜਿਹੜਾ ਇੱਥੇ ਗੱਦੀ ਨਿਸ਼ਾਨ ਸੀ ਸਾਈਂ ਅਬਦੁਲ ਕਰੀਮ ਨਾਲ ਟੈਲੀਫੋਨ ਕੀਤਾ ਮੈਨੂੰ ਕੋਲ ਲੰਗਰ ਪਾਣੀ ਵੀ ਭੇਜਿਆ ਸੀ ਕਿ ਤੁਸੀਂ ਆਓ ਇੱਕ ਵਾਰੀ ਹੈ ਤੁਹਾਡਾ ਹੀ ਆ ਸਭ ਕੁਛ ਉਹਨੇ ਕਿਹਾ ਸੀ ਬੀਬੀ ਉਹਨੇ ਇੱਕ ਵਾਰੀ ਕਿਹਾ ਸੀ ਤੁਹਾਡਾ ਵਾ ਅਤੇ ਉਹ ਸਾਡਾ ਵਾ ਸਾਨੂੰ ਸਭ ਕੁਛ ਇੱਥੋਂ ਹੀ ਮਿਲਦਾ ਅਸੀਂ ਇੱਥੇ ਆ ਕੇ ਕਰਨਾ ਉਹ ਫਿਰ ਬਾਬਾ ਜੀ ਹੁਣ ਉੱਥੇ ਹੁਣ ਸਾਈਂ ਯਾਸਰ ਸਾਹਿਬ ਆ ਇੱਕ ਯਾਸਰ ਸਾਹਿਬ ਦੀ ਉਹਨਾਂ ਦੀ ਤਸਵੀਰ ਵੇਖ ਲਓ ਸਾਈਂ ਉਮਰੇ ਸ਼ਾਹ ਦੀ ਵੇਖ ਲਓ ਤਸਵੀਰ ਉਹ ਇੱਦਾਂ ਦੋਵੇਂ ਭਾਈ ਲੱਗਦੇ ਨੇ ਆਪਣੇ ਜਾਣੀ ਕਿ ਤਾਂ ਹਮ ਸ਼ਕਲ ਮਹਿਸੂਸ ਹੁੰਦੇ ਜਰਾ ਉੱਥੋਂ ਦੇ ਜਰਾ ਹੋਲ ਬਾਸ ਪਹਿਣ ਦੇ ਨੇ ਇੱਥੇ ਲਿਬਾਸ ਦਾ ਫਰਕ ਪੈ ਜਾਂਦਾ ਬਹੁਤ ਸ਼ੁਕਰੀਆ ਪੀਰ ਸਾਹਿਬ ਬਾਕੀ ਆਪਾਂ ਚੀਜ਼ਾਂ ਜਿਹੜੀਆਂ ਦਰਬਾਰ ਦੀਆਂ ਦਿਖਾਉਂਦੇ ਆਪਣੇ ਦੇਖਣ ਵਾਲੇ